ਵਿਕਸਿਤ ਭਾਰਤ ਸੰਕਲਪ ਯਾਤਰਾ ਦੇ ਤਹਿਤ ਅੱਜ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਦਸੂਹਾ ਪਹੁੰਚੇ ਨੇ ਅਤੇ ਅੱਜ ਇੱਥੇ ਤਿੰਨ ਟ੍ਰੇਨਾਂ ਦਾ ਜਿਹੜਾ ਠਹਿਰਾਵ ਜਿਹੜਾ ਸ਼ੁਰੂ ਕੀਤਾ ਗਿਆ, ਇਸ ਵਿਸ਼ੇ 'ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਮੰਤਰੀ ਸਾਹਿਬ। ਕਿੰਨੀਆਂ ਟ੍ਰੇਨਾਂ ਦਾ ਇੱਥੇ ਠਹਿਰਾਵ ਜਿਹੜਾ ਸ਼ੁਰੂ ਕੀਤਾ ਗਿਆ? ਤੁਸੀਂ ਆਪ ਹੀ ਦੱਸਿਆ, ਤਿੰਨ ਟ੍ਰੇਨਾਂ ਦਾ ਇੱਥੇ ਠਹਿਰਾਵ ਕੀਤਾ ਗਿਆ, ਇੱਕ ਸਿਆਲ ਦਾ ਹੈ, ਇੱਕ ਸ਼ਾਲੀਮਾਰ ਹੈ ਅਤੇ ਇੱਕ ਜੇਹਲਮ ਹੈ। ਤਿੰਨੇ ਟ੍ਰੇਨਾਂ ਇੱਥੇ ਰੁਕਣਗੀਆਂ। ਬੜੇ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ, ਮੈਨੂੰ ਖੁਸ਼ੀ ਹੈ ਅਤੇ ਸਾਡੇ ਮੰਤਰੀ ਰੇਲ ਮੰਤਰੀ ਨੇ ਇਸ ਗੱਲ ਮੰਗ ਪੂਰੀ ਕੀਤੀ, ਅਸ਼ਵਨੀ ਵੈਸ਼ਨੋ ਸਾਹਿਬ ਨੇ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਤਿੰਨ ਟ੍ਰੇਨਾਂ ਇੱਕੋ ਤਰ੍ਹਾਂ ਰੁਕ ਗਈਆਂ, ਬਹੁਤ ਵੱਡੀ ਗੱਲ ਹੈ। ਅੱਜ ਦੂਸਰੀ ਜਿਹੜੀ ਸੰਕਲਪ ਯਾਤਰਾ, ਵਿਕਸਿਤ ਭਾਰਤ ਸੰਕਲਪ ਯਾਤਰਾ, ਉਹਦਾ ਵੀ ਅੱਜ ਇੱਥੇ ਕੈਂਪ ਲੱਗਿਆ ਔਰ ਲੋਕਾਂ ਨੂੰ ਜਿਹੜੀਆਂ ਸੈਂਟਰਲੀ ਸਪੋਂਸਰਡ ਸਕੀਮਾਂ ਉਹਨਾਂ ਬਾਰੇ ਜਾਣਕਾਰੀ ਦਿੱਤੀ ਔਰ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਸੈਂਟਰ ਦੀਆਂ ਸਕੀਮਾਂ ਬਾਰੇ ਉਹ ਜਾਗਰੂਕ ਹੋਣ ਔਰ ਜਿਹਨਾਂ ਲੋਕਾਂ ਨੂੰ ਲਾਭ ਨਹੀਂ ਮਿਲਿਆ ਲੈ ਚੁੱਕੇ ਹੁਣ ਤੱਕ, ਉਹਨਾਂ ਨੂੰ ਲਾਭ ਲੈਣ ਲਈ ਮੌਕੇ ਦੇ ਫਾਰਮ ਭਰੇ ਜਾਣ। ਹੈਲਥ ਵਾਲੇ ਵੀ ਆਏ ਨੇ, ਸੋਇਲ ਵਾਲੇ ਵੀ ਆਏ ਨੇ, ਵਿਕਸਿਤ ਭਾਰਤ ਦੇ ਜਿਹੜੇ ਹੋਰ ਸੰਬੰਧ ਨਾਲ ਉਜਵਲਾ ਯੋਜਨਾ ਹੈ, ਪੋਸਟ ਆਫਿਸ ਹੈ, ਸਾਰੇ ਇੱਥੇ ਲੋਕ ਆਏ ਨੇ, ਉਹਨਾਂ ਸਕੀਮਾਂ ਨੂੰ ਸਮਝਣਾ ਚਾਹੀਦਾ ਔਰ ਉਹਦਾ ਫਾਇਦਾ ਲੈਣਾ ਚਾਹੀਦਾ। ਵਿਕਸਿਤ ਭਾਰਤ ਸੰਕਲਪ ਯਾਤਰਾ ਦੇ ਤਹਿਤ ਅੱਜ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਦਸੂਹਾ ਪਹੁੰਚੇ ਨੇ ਅਤੇ ਅੱਜ ਇੱਥੇ ਤਿੰਨ ਟ੍ਰੇਨਾਂ ਦਾ ਜਿਹੜਾ ਠਹਿਰਾਵ ਜਿਹੜਾ ਸ਼ੁਰੂ ਕੀਤਾ ਗਿਆ, ਇਸ ਵਿਸ਼ੇ 'ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਮੰਤਰੀ ਸਾਹਿਬ। ਕਿੰਨੀਆਂ ਟ੍ਰੇਨਾਂ ਦਾ ਇੱਥੇ ਠਹਿਰਾਵ ਜਿਹੜਾ ਸ਼ੁਰੂ ਕੀਤਾ ਗਿਆ? ਤੁਸੀਂ ਆਪ ਹੀ ਦੱਸਿਆ, ਤਿੰਨ ਟ੍ਰੇਨਾਂ ਦਾ ਇੱਥੇ ਠਹਿਰਾਵ ਕੀਤਾ ਗਿਆ, ਇੱਕ ਸਿਆਲ ਦਾ ਹੈ, ਇੱਕ ਸ਼ਾਲੀਮਾਰ ਹੈ ਅਤੇ ਇੱਕ ਜੇਹਲਮ ਹੈ। ਤਿੰਨੇ ਟ੍ਰੇਨਾਂ ਇੱਥੇ ਰੁਕਣਗੀਆਂ। ਬੜੇ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ, ਮੈਨੂੰ ਖੁਸ਼ੀ ਹੈ ਅਤੇ ਸਾਡੇ ਮੰਤਰੀ ਰੇਲ ਮੰਤਰੀ ਨੇ ਇਸ ਗੱਲ ਮੰਗ ਪੂਰੀ ਕੀਤੀ, ਅਸ਼ਵਨੀ ਵੈਸ਼ਨੋ ਸਾਹਿਬ ਨੇ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਤਿੰਨ ਟ੍ਰੇਨਾਂ ਇੱਕੋ ਤਰ੍ਹਾਂ ਰੁਕ ਗਈਆਂ, ਬਹੁਤ ਵੱਡੀ ਗੱਲ ਹੈ। ਅੱਜ ਦੂਸਰੀ ਜਿਹੜੀ ਸੰਕਲਪ ਯਾਤਰਾ, ਵਿਕਸਿਤ ਭਾਰਤ ਸੰਕਲਪ ਯਾਤਰਾ, ਉਹਦਾ ਵੀ ਅੱਜ ਇੱਥੇ ਕੈਂਪ ਲੱਗਿਆ ਔਰ ਲੋਕਾਂ ਨੂੰ ਜਿਹੜੀਆਂ ਸੈਂਟਰਲੀ ਸਪੋਂਸਰਡ ਸਕੀਮਾਂ ਉਹਨਾਂ ਬਾਰੇ ਜਾਣਕਾਰੀ ਦਿੱਤੀ ਔਰ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਸੈਂਟਰ ਦੀਆਂ ਸਕੀਮਾਂ ਬਾਰੇ ਉਹ ਜਾਗਰੂਕ ਹੋਣ ਔਰ ਜਿਹਨਾਂ ਲੋਕਾਂ ਨੂੰ ਲਾਭ ਨਹੀਂ ਮਿਲਿਆ ਲੈ ਚੁੱਕੇ ਹੁਣ ਤੱਕ, ਉਹਨਾਂ ਨੂੰ ਲਾਭ ਲੈਣ ਲਈ ਮੌਕੇ ਦੇ ਫਾਰਮ ਭਰੇ ਜਾਣ। ਹੈਲਥ ਵਾਲੇ ਵੀ ਆਏ ਨੇ, ਸੋਇਲ ਵਾਲੇ ਵੀ ਆਏ ਨੇ, ਵਿਕਸਿਤ ਭਾਰਤ ਦੇ ਜਿਹੜੇ ਹੋਰ ਸੰਬੰਧ ਨਾਲ ਉਜਵਲਾ ਯੋਜਨਾ ਹੈ, ਪੋਸਟ ਆਫਿਸ ਹੈ, ਸਾਰੇ ਇੱਥੇ ਲੋਕ ਆਏ ਨੇ, ਉਹਨਾਂ ਸਕੀਮਾਂ ਨੂੰ ਸਮਝਣਾ ਚਾਹੀਦਾ ਔਰ ਉਹਦਾ ਫਾਇਦਾ ਲੈਣਾ ਚਾਹੀਦਾ। ਵਿਕਸਿਤ ਭਾਰਤ ਸੰਕਲਪ ਯਾਤਰਾ ਦੇ ਤਹਿਤ ਅੱਜ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਦਸੂਹਾ ਪਹੁੰਚੇ ਨੇ ਅਤੇ ਅੱਜ ਇੱਥੇ ਤਿੰਨ ਟ੍ਰੇਨਾਂ ਦਾ ਜਿਹੜਾ ਠਹਿਰਾਵ ਜਿਹੜਾ ਸ਼ੁਰੂ ਕੀਤਾ ਗਿਆ, ਇਸ ਵਿਸ਼ੇ 'ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਮੰਤਰੀ ਸਾਹਿਬ। ਕਿੰਨੀਆਂ ਟ੍ਰੇਨਾਂ ਦਾ ਇੱਥੇ ਠਹਿਰਾਵ ਜਿਹੜਾ ਸ਼ੁਰੂ ਕੀਤਾ ਗਿਆ? ਤੁਸੀਂ ਆਪ ਹੀ ਦੱਸਿਆ, ਤਿੰਨ ਟ੍ਰੇਨਾਂ ਦਾ ਇੱਥੇ ਠਹਿਰਾਵ ਕੀਤਾ ਗਿਆ, ਇੱਕ ਸਿਆਲ ਦਾ ਹੈ, ਇੱਕ ਸ਼ਾਲੀਮਾਰ ਹੈ ਅਤੇ ਇੱਕ ਜੇਹਲਮ ਹੈ। ਤਿੰਨੇ ਟ੍ਰੇਨਾਂ ਇੱਥੇ ਰੁਕਣਗੀਆਂ। ਬੜੇ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ, ਮੈਨੂੰ ਖੁਸ਼ੀ ਹੈ ਅਤੇ ਸਾਡੇ ਮੰਤਰੀ ਰੇਲ ਮੰਤਰੀ ਨੇ ਇਸ ਗੱਲ ਮੰਗ ਪੂਰੀ ਕੀਤੀ, ਅਸ਼ਵਨੀ ਵੈਸ਼ਨੋ ਸਾਹਿਬ ਨੇ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਤਿੰਨ ਟ੍ਰੇਨਾਂ ਇੱਕੋ ਤਰ੍ਹਾਂ ਰੁਕ ਗਈਆਂ, ਬਹੁਤ ਵੱਡੀ ਗੱਲ ਹੈ। ਅੱਜ ਦੂਸਰੀ ਜਿਹੜੀ ਸੰਕਲਪ ਯਾਤਰਾ, ਵਿਕਸਿਤ ਭਾਰਤ ਸੰਕਲਪ ਯਾਤਰਾ, ਉਹਦਾ ਵੀ ਅੱਜ ਇੱਥੇ ਕੈਂਪ ਲੱਗਿਆ ਔਰ ਲੋਕਾਂ ਨੂੰ ਜਿਹੜੀਆਂ ਸੈਂਟਰਲੀ ਸਪੋਂਸਰਡ ਸਕੀਮਾਂ ਉਹਨਾਂ ਬਾਰੇ ਜਾਣਕਾਰੀ ਦਿੱਤੀ ਔਰ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਸੈਂਟਰ ਦੀਆਂ ਸਕੀਮਾਂ ਬਾਰੇ ਉਹ ਜਾਗਰੂਕ ਹੋਣ ਔਰ ਜਿਹਨਾਂ ਲੋਕਾਂ ਨੂੰ ਲਾਭ ਨਹੀਂ ਮਿਲਿਆ ਲੈ ਚੁੱਕੇ ਹੁਣ ਤੱਕ, ਉਹਨਾਂ ਨੂੰ ਲਾਭ ਲੈਣ ਲਈ ਮੌਕੇ ਦੇ ਫਾਰਮ ਭਰੇ ਜਾਣ। ਹੈਲਥ ਵਾਲੇ ਵੀ ਆਏ ਨੇ, ਸੋਇਲ ਵਾਲੇ ਵੀ ਆਏ ਨੇ, ਵਿਕਸਿਤ ਭਾਰਤ ਦੇ ਜਿਹੜੇ ਹੋਰ ਸੰਬੰਧ ਨਾਲ ਉਜਵਲਾ ਯੋਜਨਾ ਹੈ, ਪੋਸਟ ਆਫਿਸ ਹੈ, ਸਾਰੇ ਇੱਥੇ ਲੋਕ ਆਏ ਨੇ, ਉਹਨਾਂ ਸਕੀਮਾਂ ਨੂੰ ਸਮਝਣਾ ਚਾਹੀਦਾ ਔਰ ਉਹਦਾ ਫਾਇਦਾ ਲੈਣਾ ਚਾਹੀਦਾ।